हेलो एवरीवन, वेलकम टू स्टडी शॉर्टकट्स। योर स्टडी बिकम्स ईजियर। ਤਾਂ ਆਪਾਂ ਪਹੁੰਚ ਚੁੱਕੇ ਹਾਂ ਜੀ ਆਫੀਸ਼ੀਅਲ ਵੈਬਸਾਈਟ ਤੇ ਐਸਐਸਸੀ ਦੀ, ਤੇ ਉੱਥੋਂ ਇੱਕ ਟੀਚਰ ਟ੍ਰਾਂਸਫਰ ਦੇ ਰਿਲੇਟਡ ਨਵਾਂ ਨੋਟਿਸ ਜਿਹੜਾ ਜਾਰੀ ਕੀਤਾ ਗਿਆ। ਤਾਂ ਟੀਚਰ ਟ੍ਰਾਂਸਫਰ ਦੇ ਰਿਲੇਟਡ ਜਿਹੜਾ ਨੋਟਿਸ ਹੈ ਉਹ ਤੋਂ ਆਪਣੇ ਸਾਹਮਣੇ ਓਪਨ ਹੋ ਚੁੱਕਿਆ ਜੀ। ਹੁਣੇ ਜਾਰੀ ਕੀਤਾ ਗਿਆ ਇਹ ਨੋਟਿਸ ਹੈ, 10 ਮਾਰਚ ਦਾ ਹੁਣੇ ਜਾਰੀ ਕੀਤਾ ਇਹ ਨੋਟਿਸ ਹੈਗਾ ਜੀ। ਕੀ ਇਸ ਨੋਟਿਸ ਦੇ ਵਿੱਚ ਲਿਖਿਆ ਹੋਇਆ ਆਪਾਂ ਨੂੰ ਪਤਾ ਹੈ। ਟੀਚਰ ਟ੍ਰਾਂਸਫਰਸ ਜਿਹੜੀਆਂ ਕਰਵਾਈਆਂ ਜਾ ਰਹੀਆਂ ਨੇ, ਚਾਹੇ ਉਹ ਪ੍ਰਾਇਮਰੀ ਟੀਚਰਸ ਹੋਣ, ਮਾਸਟਰ ਕੈਡਰ ਟੀਚਰਸ ਹੋਣ, ਲੈਕਚਰਰਸ ਹੋਣ, ਕੰਪਿਊਟਰ ਫੈਕਲਟੀ ਦੇ ਹੋਣ, ਈਜੀਐਸ AIESTR ਵਲੰਟੀਅਰਸ ਹੋਣ, ਐਜੂਕੇਸ਼ਨ ਪ੍ਰੋਵਾਈਡਰਸ ਹੋਣ, ਤਾਂ ਸਭ ਦੀ ਹੀ ਜਿਹੜੀ ਟ੍ਰਾਂਸਫਰਸ ਹੈਗੀਆਂ ਉਹਨਾਂ ਨੂੰ ਸਟੇਸ਼ਨ ਚੋਇਸ ਕਰਨ ਦੀ ਜਿਹੜੀ ਆਪਸ਼ਨ ਦਿੱਤੀ ਗਈ ਸੀਗੀ। ਅਤੇ ਉਸ ਦੀ ਡੇਟਸ ਜਿਹੜੀ ਹੈ ਕਾਫੀ ਵਾਰ ਜਿਹੜੀ ਐਕਸਟੈਂਡ ਹੋ ਚੁੱਕੀ ਹੈ। ਅਤੇ ਅਗੇਨ ਤੋਂ ਉਸਦੀ ਜਿਹੜੀ ਡੇਟ ਹੈਗੀ ਹੈ ਜੀ ਸਟੇਸ਼ਨ ਚੋਇਸ ਕਰਨ ਲਈ, ਜਿਹੜੀ ਇੱਥੋਂ ਉਹਨਾਂ ਤੋਂ ਮੰਗੀਆਂ ਗਈਆਂ ਨੇ ਔਨਲਾਈਨ ਐਪਲੀਕੇਸ਼ਨਸ ਸਟੇਸ਼ਨ ਚੋਇਸ ਕਰਨ ਲਈ, ਉਹਦੀ ਜਿਹੜੀ ਅੰਤਿਮ ਮਿਤੀ ਹੈ ਫਿਰ ਤੋਂ ਐਕਸਟੈਂਡ ਕਰ ਦਿੱਤੀ ਗਈ ਹੈ। ਤੁਸੀਂ 6ਵੇਂ ਪੁਆਇੰਟ ਦੇ ਵਿੱਚ ਦੇਖ ਸਕਦੇ ਹੋ, ਦਰਖਾਸਤਕਰਤਾਵਾਂ ਦੀ ਪੈਰਾ ਨੰਬਰ 5 ਅਨੁਸਾਰ ਪ੍ਰਾਪਤ ਬੇਨਤੀਆਂ ਨੂੰ ਵਿਚਾਰਦੇ ਹੋਏ ਬਦਲੀ ਲਈ ਔਨਲਾਈਨ ਸਟੇਸ਼ਨ ਚੋਇਸ ਜਿਹੜੀ ਅੰਤਿਮ ਮਿਤੀ ਹੈ ਉਹ 11 ਮਾਰਚ 2021 ਤੱਕ ਵਾਧਾ ਕੀਤਾ ਜਾਂਦਾ ਹੈ। ਤਾਂ ਹੁਣ ਜਿਹੜੇ ਵੀ ਦਰਖਾਸਤਕਰਤਾ ਹੈਗੇ ਆ ਉਹ ਸਟੇਸ਼ਨ ਚੋਇਸ ਕਰਨ ਲਈ ਈ ਪੋਰਟਲ 'ਤੇ ਆਪਣਾ ਲੌਗਇਨ ਕਰਕੇ ਬਦਲੀ ਲਈ ਉਪਲਬਧ ਖਾਲੀ ਸਟੇਸ਼ਨਾਂ ਵਿੱਚੋਂ ਹੀ ਕਰ ਸਕਦੇ ਨੇ ਆਪਣੀ ਬਦਲੀ, ਤੇ 11 ਮਾਰਚ ਤੱਕ ਹੁਣ ਉਹ ਕਰ ਸਕਦੇ ਨੇਗੇ। ਤੇ ਇਹ ਹੈਗੀ ਜੀ ਇੰਪੋਰਟੈਂਟ ਇਨਫੋਰਮੇਸ਼ਨ ਕਿ ਟ੍ਰਾਂਸਫਰਸ ਕਰਨ ਲਈ ਜਿਹੜੀ ਲਾਸਟ ਡੇਟ ਸੀ ਸਟੇਸ਼ਨ ਚੋਇਸ ਦੀ, ਉਹ ਸਟੇਸ਼ਨ ਚੋਇਸ ਦੀ ਲਾਸਟ ਡੇਟ ਜਿਹੜੀ ਹੁਣ ਐਕਸਟੈਂਡ ਕਰ ਦਿੱਤੀ ਗਈ ਹੈ। 11 ਮਾਰਚ ਲਾਸਟ ਡੇਟ ਹੈਗੀ ਹੈ। ਤੇ ਈ ਪੋਰਟਲ 'ਤੇ ਜਿੰਨੇ ਵੀ ਉਪਲਬਧ ਖਾਲੀ ਸਟੇਸ਼ਨ ਹੈ ਉਹਨਾਂ ਵਿੱਚੋਂ ਹੀ ਤੁਸੀਂ ਚੋਇਸ ਕਰ ਸਕਦੇ ਹੋ। ਤੇ 11 ਮਾਰਚ ਤੱਕ ਤੁਸੀਂ ਹੁਣ ਚੋਇਸ ਕਰ ਸਕਦੇ ਹੋ। ਤਾਂ ਈ ਪੰਜਾਬ ਪੋਰਟਲ 'ਤੇ ਆਪਣਾ ਲੌਗਇਨ ਕਰਕੇ ਤਾਂ ਆਪਣੀ ਜਿਹੜੀ ਜੋ ਵੀ ਸਟੇਸ਼ਨ ਚੋਇਸ ਤੁਸੀਂ ਕਰਨਾ ਚਾਹੁੰਦੇ ਹੋ ਤਾਂ ਉਹ ਕਰ ਸਕਦੇ ਹੋ। ਤੇ ਸੀਗੀ ਜੀ ਇੰਪੋਰਟੈਂਟ ਇਨਫੋਰਮੇਸ਼ਨ ਟੀਚਰ ਟ੍ਰਾਂਸਫਰਸ ਦੇ ਰਿਲੇਟਡ। ਆਈ ਹੋਪ ਤੁਹਾਡੇ ਲਈ ਯੂਜ਼ਫੁਲ ਰਹੀ ਹੋਏਗੀ। ਪਲੀਜ਼ ਵੀਡੀਓ ਨੂੰ ਲਾਈਕ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਕਰੋ, ਤਾਂ ਕਿ ਜਿਨ੍ਹਾਂ ਨੇ ਵੀ ਸਟੇਸ਼ਨ ਚੋਇਸ ਕਰਨੀ ਹੈ ਤਾਂ ਉਹ 11 ਮਾਰਚ ਤੱਕ ਉਹਨਾਂ ਕੋਲ ਹਾਲੇ ਵੀ ਟਾਈਮ ਹੈਗਾ, ਉਹ ਕਰ ਸਕਦੇ ਨੇ। ਥੈਂਕ ਯੂ।